ਪਹਾੜਾ ਚ ਆਏ ਤੇ ਮੈਗੀ ਨਾ ਖਾਧੀ ਆਪਾਂ, ਗਰਮੀ ਹੋ ਹੀ ਨਹੀਂ ਸਕਦੀ, ਗਰਮੀ ਬਹੁਤ ਆ ਨਾ, ਬਹੁਤ ਗਰਮੀ ਆ। ਆਹ ਦੇਖ ਲਓ ਪਿੰਡਾਂ ਵਾਲੇ ਬੰਜੀ ਗੋਟਸ ਨਾਲ ਚਿਪਸ ਦਾ ਪੈਕਟ ਬੰਨਿਆ ਜਾ ਰਿਹਾ। ਇਹ ਜੱਸੂ ਜੱਟ ਬਣਿਆ ਜੀ, ਇਹ ਜੱਸੂ ਜੱਟ ਦੀ ਬੁੱਟੋ ਬਣ ਗਈ ਆ। ਉਹ ਮੋਟੀਏ ਸੱਟ ਲੱਗ ਗਈ ਬੁੱਟੋ ਨੂੰ, ਕੱਪੜੇ ਨੇ ਕੱਪੜੇ ਤੜ ਨੂੰ ਵੀ ਕੱਢ ਭੱਜ ਗਿਆ ਮੇਰਾ। ਓ ਭਾਈ ਇੱਧਰ सो गुड मॉर्निंग एवरीवन, कैसे हैं आप सभी? सत श्री अकाल, नमस्कार, आदाब सब आपको। तो दिन के बज चुके हैं 9:30, वैसे जाने का प्रोग्राम था करीब 9 बजे, तो कुछ फ्रेंड हमारे जो है लेट हो गए हैं। हम जा रहे हैं 5 to 6 बंदे राइड पे, और कहाँ जा रहे हैं ये मैं आपको रास्ते में क्या बताऊँगा अभी बता देता हूँ, क्योंकि आपने टाइटल और थंबनेल से तो पता लग ही गया होगा आपको। तो आज जा रहे हैं हम डलहौजी, अगर डलहौजी मौसम अच्छा रहा तो शायद आगे भी जाएंगे, अदरवाइज वो देखो हमारे पास एक और जादू आ गया है। तो अभी तो हाले ना इसका फेस नहीं दिख रहा होएगा, ये हैगा जसवीर जो कि मेरा छोटे भरा वर्गा है। सो एक ये है तो एक होर आ रहे हैं जिदा असं वेट कर रहे हैं, बस वो आंदा है तो आप जल्दी जल्दी निकलते हैं। सो बाइक साड़ी रेडी खड़ी है, दो बाइक तुम दिखा देने, वो देखो सामने खड़ी हैं, फस्ट जसवीर की बाइक और लास्ट से मेरी खड़ी है। तो ये नाल एक होर वाइट कलर डोमिनार आ रही है। तो अज टोटल असी 4 डोमिनार जा रहे हैं, साढ़े 4 डोमिनार और चार रंग अलग अलग, सारे कलर डिफरेंट डिफरेंट, ओए ओए चार ही कलर अलग अलग, रेड ब्लू ग्रीन ग्रीन एंड ब्लैक, नेक्स्ट टाइम ब्लू भी होगा, नेक्स्ट टाइम ब्लू भी होएगा। सो 5 डोमिनार हो चले हैं, 5 की साढ़े ग्रुप के काफ़ी डोमिनार्स है, किसी दिन सो भी तुम दिखावे। चलो उम्मीद करता तुम वीडियो को लाइक करोगे और एंड तक वीडियो देखना जरूर। सो हर बार की तरह पहला करांगे टैंकी फुल, क्योंकि लॉन्ग रूट का सफ़र है, रस्ते च कितने तक परेशान नहीं होने चाहिए। सो आप टैंकी कराने फुल। सत श्री अकाल, की हाल चाल, ठीक हो? फुल कर दियो। सो राइड हो चुकी है स्टार्ट, इतों जा रहे असं पहला भोगपुर जावे, उतों अपने डॉक्टर साहब न चकेंगे जोड़े साढ़े नाल एक राइडर है, तो वह आएंगे। सामने देख रहे हो गए कि साढ़े जा रहे जसवीर सिंह जिन्हें फ्लैग लगाया नैशनल फ्लैग, क्योंकि असी अपनी राइड के फ्लैग लगा के जाना पसंद करते हैं, वी आर इंडियन। सो जो असं ग्रुप के जाते हैं तो एक इंडिया का फ्लैग जरूर होंगे साढ़े किसी न किसी बाइक पर। सो चलो मिलते हैं अगे, तो होप उम्मीद करता है कि राइड बहुत अच्छी हो। इंडियन फ्लैग्स तुम वैसे भी रस्ते च देख रहे होंगे कि नहीं लगे हुए हैं। अज साढ़े राहुल गांधी जी विजिट कर रहे हैं जलंधर के, वोटा का दौर है। सो असी हुण पहुँच चुके हैं भोगपुर के करीब, भोगपुर का मार्केट अगे जाके स्टार्ट होने वाला है। सो अगे जाके सानू थोड़ा जहा अगे जाऊँगे ना तो ब्रिस्ता आएगा, ब्रिस्ता के कोल सानू मिलणगे साढ़े दूसरे राइडर 4th डोमिनार जो साढ़े नाल जा रहा है, मिलते हैं उन्होंने। तो चलिए असी अगे करते हैं राइड स्टार्ट। सो लो जी असी हुण भोगपुर तो निकल चुके हैं, जो साढ़े नाल डॉक्टर साहब सीगे वह भी मेरे मगर पिछे आ रहे हैं, जिदा कि तुसी शायद मिरर दे विच देख रहे होंगे। तो इतों करीब 4 घंटे का रस्ता है, तो 4 घंटे असी कवर करते हैं, जल्दी तो जल्दी पहुँचने की कोशिश करते हैं, क्योंकि शाम होने तो पहला पहला असी पहुँचना है, ठंड का टाइम है, नेरा छेती हो जाता है। चलो जी मैं तुम्हें दस रहा है कि असी 4 जने जा रहे हैं, तो 4 जने ये है, एक आ डोमिनार, एक और डोमिनार, एक अगे डोमिनार जा रहा, तो एक मेरा डोमिनार। सो 4 डोमिनार जा रहे हैं, तो 4 राइडर जा रहे हैं, एक राइडर का कैंसल हो गया, पता नहीं उन्हें फोन सवेरे चक्या नहीं गा, क्यों नहीं चक्या, सो डोंट नो। बाकी चलो ठीक है, जो भी होंगे अच्छे लिए होंगे। जम्मू 160 किलोमीटर, पठानकोट सिर्फ 50 किलोमीटर रह गया है, तो पठानकोट ब्रेक मारेंगे, पठानकोट ब्रेक मारन तो बाद उस तो बाद अगे डलहौजी का रस्ता पकड़ा।
ਸੋ ਹੁਣ ਅਸੀਂ ਖਾਣ ਪੀਣ ਪਹੁੰਚ ਗਏ ਹਾਂ ਜੀ ਇੱਕ ਢਾਬੇ, ਆਪਣਾ ਕੀ ਨਾਮ ਦਾ ਕਿਹੜੇ ਢਾਬੇ ਪਹੁੰਚੇ ਆਪਾਂ? ਭੂਆ ਦਾ ਢਾਬਾ, ਬਹੁਤ ਬਹੁਤ ਢਾਬਾ, ਬਹੁਤ ਢਾਬਾ ਜੀ ਇੱਥੇ ਬਣਨ ਲੱਗੇ ਸਾਡੇ ਲਈ ਪਰੌਂਠੀਆਂ, ਬਾਈਕ ਸਾਹਮਣੇ ਖੜੀਆਂ, ਭਾਅ ਜੀ ਹੁਣੀ ਸਾਨੂੰ ਪਰੌਂਠੇ ਬਣਾ ਕੇ ਦੇਣਗੇ, ਇਹ ਭੁੱਖੜ ਭਾਅ ਜੀ ਹੁਣੀ ਔਡਰ ਕਰਨਗੇ ਅਤੇ ਅੰਦਰ ਚੱਲਦੇ ਹਾਂ। ਸੋ ਪੇਟ ਪੂਜਾ ਕਰਨ ਤੋਂ ਬਾਅਦ ਹੁਣ ਅਸੀਂ ਫਿਰ ਤੋਂ ਤੁਰ ਪਏ ਹਾਂ ਪਠਾਨਕੋਟ ਤੋਂ ਸਿੱਧਾ ਡਲਹੌਜ਼ੀ ਦੇ ਰੋਡ ਨੂੰ ਪੈਰ। ਸਾਡੇ ਇੱਕ ਰਾਈਡਰ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਉਹਨੇ ਸਾਡਾ ਫੋਨ ਨਹੀਂ ਚੱਕਿਆ ਸਵੇਰੇ, ਉਹਦਾ ਹੁਣ ਫੋਨ ਆਇਆ ਅਤੇ ਉਹ ਵੀ ਸਾਨੂੰ ਹੁਣ ਜੁਆਇਨ ਕਰੇਗਾ। ਅਸੀਂ ਹੁਣ ਜਾਵਾਂਗੇ ਸਿੱਧਾ ਸਿੱਧਾ ਆਪਣੇ ਡਲਹੌਜ਼ੀ ਅਤੇ ਉਹ ਸਾਨੂੰ ਸਿੱਧਾ ਡਲਹੌਜ਼ੀ ਆ ਕੇ ਸਾਡੇ ਹੋਟਲ ਦੇ ਵਿੱਚ ਹੀ ਮਿਲੇਗਾ। ਦੇਰ ਆਏ ਦੁਰੁਸਤ ਆਏ ਵਾਲੀ ਗੱਲ, ਮਿਲਦੇ ਹੁਣ ਅੱਗੇ ਉਹਨੂੰ ਹੋਟਲ ਦੇ ਵਿੱਚ ਹੀ, ਅਸੀਂ ਜਾ ਕੇ ਹੋਟਲ ਵਗੈਰਾ ਬੁੱਕ ਕਰਦੇ ਹਾਂ। ਲਓ ਜੀ ਡਲਹੌਜ਼ੀ ਅਸੀਂ ਪਹੁੰਚ ਗਏ ਹਾਂ, ਸੋ ਹੁਣ ਹੋਟਲ ਵਗੈਰਾ ਦੇਖੀਏ, ਹੋਟਲ ਦੇਖ ਕੇ ਅਤੇ ਫਟਾਫਟ ਅਸੀਂ ਹੋਟਲ 'ਚ ਜਾਈਏ ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਟਾਈਮ ਆਲਮੋਸਟ 4 ਵੱਜ ਗਏ ਹੈ, ਆਰਾਮ ਨਾਲ ਰੁਕਦੇ ਆਏ ਸੀਗੇ ਅਸੀਂ ਰਸਤੇ 'ਚ, ਠੰਡ ਬਹੁਤ ਜ਼ਿਆਦਾ ਇੱਧਰ, ਬੇਸ਼ੱਕ ਧੁੱਪ ਨਿਕਲੀ ਹੋਈ ਹੈ ਬਟ ਠੰਡ ਬਹੁਤ ਜ਼ਿਆਦਾ ਇੱਥੇ। ਲਓ ਜੀ ਅਸੀਂ ਡਲਹੌਜ਼ੀ ਪਹੁੰਚ ਗਏ ਸੀਗੇ, ਹੋਟਲ ਲੱਭ ਲਏ ਹਾਂ, ਇੱਕ ਹੋਟਲ ਦੇਖਿਆ ਸੀਗਾ ਅਸੀਂ ਬਟ ਅਸੀਂ ਕਿਹਾ ਨੀਚੇ ਨਹੀਂ ਜਾਣਾ, ਅਸੀਂ ਗਾਂਧੀ ਚੌਂਕ ਉੱਪਰ ਚੱਲਾਂਗੇ, ਥੋੜ੍ਹਾ ਜਿਹਾ ਉੱਪਰ ਜਾ ਕੇ ਦੇਖਦੇ ਹਾਂ, ਫਿਰ ਥੋੜ੍ਹੀ ਦੇਰ ਤੱਕ ਅਸੀਂ ਜਾਵਾਂਗੇ ਹੋਟਲ 'ਚ ਸਮਾਨ ਸਮੂਹ ਰੱਖ ਕੇ, ਫਿਰ ਜਾਵਾਂਗੇ ਬਰਫ਼ ਵਗੈਰਾ ਸਨੋਅ ਵਗੈਰਾ ਵਾਲੀ ਜਗ੍ਹਾ 'ਤੇ। ਸੋ ਅਸੀਂ ਆ ਗਏ ਸੀਗੇ ਰੂਮ ਦੇ ਵਿੱਚ, ਰੂਮ ਲੈ ਲਿਆ, ਹੋਟਲ ਸੋਹਣਾ ਮਿਲ ਗਿਆ ਆ। ਆਹ ਦੇਖੋ ਇਸ ਤਰ੍ਹਾਂ ਦਾ ਕੁਛ ਰੂਮ ਹੈ, ਅਤੇ ਬਾਹਰ ਚੱਲੀਏ, ਬਾਹਰ ਤੁਹਾਨੂੰ ਦਿਖਾਉਂਦਾ ਬਾਹਰ ਦਾ ਨਜ਼ਾਰਾ। ਆ ਗਿਆ ਗਿਆ ਡਾਕਟਰ ਸਾਹਿਬ ਵੀ ਆ ਗਏ, ਆਏ ਡਾਂਸ ਡਾਂਸ। ਚਲੋ ਚਲੋ ਅੱਗੇ ਵਧੋ, ਆਪਣਾ ਕਮਰਾ ਦੇਖੋ। ਸੋ ਇਸ ਤਰ੍ਹਾਂ ਦਾ ਕੁਛ ਹੈਗਾ ਮਾਹੌਲ, ਪਾਣੀ ਪਾਣੀ ਤੁਸੀਂ ਦੇਖ ਰਹੇ ਹੋਗੇ ਚੋਰੇ ਆਇਆ ਇਹ ਇਸ ਕਰਕੇ ਕਿਉਂਕਿ ਕੱਲ੍ਹ ਰਾਤੀ ਇੱਥੇ ਸਨੋਅ ਪਈ ਹੈ, 4-4 ਇੰਚ ਦੀ ਸਨੋਅ ਪਈ ਜੰਮੀ ਹੋਈ ਸੀਗੀ। ਸੋ ਇੱਥੇ ਕੁਛ ਹੈਗਾ ਬੈਠਣ ਦਾ, ਬੈਠਣ ਲਈ ਅਰੇਂਜਮੈਂਟ, ਬੈਠ ਕੇ ਇੱਥੇ ਰਾਤ ਨੂੰ ਮਹਿਫਿਲ ਜਮਾਓ। ਹਾਂਜੀ, ਤੋ ਇਹ ਆਪਣਾ ਰੂਮ ਹੈਗਾ ਜੀ, ਅਤੇ ਬਾਕੀ ਇੱਕ ਆਹ ਰੂਮ ਲਿਆ ਜੀ, ਅਤੇ ਇੱਕ ਉਹ ਅੰਦਰ ਜਾ ਕੇ ਲਿਆ, ਇਹ ਵੀ ਤੁਹਾਨੂੰ ਦਿਖਾਉਂਦਾ, ਗੁਪਤ ਰੂਮ ਹੈਗਾ ਜਿਹਨੂੰ ਕਹਿੰਦੇ ਅਸੀਂ। ਆਹ ਦੇਖੋ, ਆਹ ਦੇਖੋ, ਆਹ ਹੈਗਾ ਗੁਪਤ ਰੂਮ, ਗੁਪਤ ਕਮਰਾ। ਆਹ ਦੇਖ ਲਓ ਪਿੰਡਾਂ ਵਾਲੇ ਬੰਜੀ ਗੋਡਸ ਨਾਲ ਚਿਪਸ ਦਾ ਪੈਕਟ ਬੰਨਿਆ ਜਾ ਰਿਹਾ। ਇਹ ਤਾਂ ਛੋਟੀ ਰਬੜ ਨਹੀਂ ਮਿਲੀ ਤੈਨੂੰ? ਲਓ ਜੀ ਇਹ ਲੱਗੀਆਂ ਹੋਈਆਂ ਸਾਡੀਆਂ ਬਾਈਕਸ, 1, 2, 3, 4 ਚਾਰੇ ਡੋਮੀਨਾਰ ਲੱਗੇ ਹੋਏ ਆ, ਅਤੇ ਆਹ 4 ਬੰਦੇ ਹੈਗੇ ਇੱਦਾਂ ਨਾਲ, ਠੀਕ ਹੈ ਜੀ। ਬਾਕੀ ਇਸ ਤਰ੍ਹਾਂ ਦਾ ਹੈਗਾ ਕੁਛ ਮਾਹੌਲ, ਸਾਹਮਣੇ ਦੇਖੋ ਕਿੱਡਾ ਸੋਹਣਾ, ਕਿਆ ਸੋਹਣਾ ਲੋਕੇਸ਼ਨ ਹੈ, ਬੱਦਲ ਦੇਖੋ ਕਿਸ ਤਰ੍ਹਾਂ। ਵਾਓ, ਉਹ ਸਾਹਮਣੇ ਸੱਚ ਪਾਸ ਹੈ ਜਿੱਥੇ ਅਸੀਂ ਗਏ ਸੀਗੇ, ਮੇਰੀ ਵੀਡੀਓ ਹੈਗੀ ਉਹਦੇ 'ਚ, ਮੇਰੇ ਯੂਟਿਊਬ ਚੈਨਲ ਦੇ ਵਿੱਚ, ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਸੱਚ ਪਾਸ ਦੀ ਵੀਡੀਓ ਤਾਂ ਦੇਖ ਸਕਦੇ ਹੋ ਸਾਹਮਣੇ ਜਿੱਥੇ ਬਰਫ਼ ਪਈ ਹੋਈ ਹੈ, ਕੈਮਰਾ ਪਤਾ ਨਹੀਂ ਕੈਚ ਕਰ ਪਾ ਰਿਹਾ ਕਿ ਨਹੀਂ। ਲਓ ਜੀ ਡਲਹੌਜ਼ੀ ਅਸੀਂ ਪਹੁੰਚੇ ਸੀਗੇ, ਉੱਪਰ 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 ਆਉਣ ਲੱਗੇ ਸੀਗੇ, ਤੇ ਉਹ ਦੇਖੋ ਮੇਰੀ ਬਾਈਕ ਖੜੀ ਹੈ,
ਤੇ ਉੱਥੇ ਆਪਾਂ ਡਿੱਗੇ ਆ, ਪਿੱਛੇ ਡਿੱਗ ਗਿਆ ਬੰਦਾ, ਤੇ ਹੁਣ ਅੱਗੇ ਅਸੀਂ ਤੁਰ ਕੇ ਚੱਲੇ ਆ, ਹੁਣ ਅਸੀਂ ਬਾਈਕ ਨਹੀਂ ਲੈ ਕੇ ਜਾਣੀ। ਸਨੋ ਇੱਥੇ ਬਹੁਤ ਪਈ ਹੋਈ ਆ, ਆ ਦੇਖੋ। ਬਾਕੀ ਅੱਗੇ ਜਾਂਦੇ, ਅੱਗੇ ਦੇਖਦੇ ਹੋਰ ਕਿੰਨੀ ਸਨੋ ਹੈ। ਪਿੱਛੇ ਜਾਂਦੇ ਹੋਏ ਹਾਂ, ਹਾਈ ਦੀ ਤਰਫ ਮੱਤ ਚਲਾ। ਅਗਰ ਸਨੋ ਸਨੋਫਾਲ ਹੋ ਰਹਾ ਹੈ ਤਾਂ ਪਹਾੜੋਂ ਕੀ ਤਰਫ ਰਹਿਣਾ ਚਾਹੀਏ ਭਾਈ, ਨੀਚੇ ਵੀ ਧਿਆਨ ਦੇਣਾ ਚਾਹੀਏ, ਨਹੀਂ ਤਾਂ ਚਲਤੇ ਚਲਤੇ ਬੰਦੇ ਵੀ ਡਿੱਗ ਜਾਂਦੇ ਹੈ। ਗਿਰ ਜਾਤੇ ਨਹੀਂ, ਡਿੱਗ ਜਾਤੇ ਹੈ। ਡਾਕਟਰ ਸਾਹਿਬ ਕਰੋ ਬਰਫ਼ ਇਕੱਠੇ, ਇੱਥੇ ਬੁੱਤ ਬਣਾਇਆ ਜਾਊਗਾ। ਕਿਹੜਾ ਬਰਫ਼ ਵਾਲਾ ਬੁੱਤ? ਬ੍ਰੇਕ ਲੈ ਕੇ ਬਣਾਇਆ ਜਾਊਗਾ, ਠੰਡੀ ਬਹੁਤ ਹੈ। ਜੇਸੀਬੀ ਲਾਉਣੀ, ਮੈਂ ਵੀ ਹੈਲਪ ਕਰਾਂ। ਚਲੋ ਫੜੋ ਬੁੱਤ ਬਣਾਈਏ ਆਪਾਂ। ਇਹ ਜੱਸੂ ਜੱਟ ਬਣਿਆ ਜੀ, ਇਹ ਜੱਸੂ ਜੱਟ ਦੀ ਬੁੱਤ ਬਣ ਗਈ। ਹਲੋ, ਜੱਸੂ ਜੱਟ ਦੀਆਂ ਪਾਹਾਂ ਲਾ ਦੀਏ। ਚਲੋ ਬਣ ਗਿਆ ਜੀ। ਆਏ ਹੋਏ ਅੰਦਰ ਕੀ ਭਾਈ, ਉਹ ਇਕੱਠੀ ਕਰਕੇ ਮਾਰੇ ਬੁੱਟਾਂ ਜਾਂ ਨਾ ਮਾਰ ਮਾਰੇ। ਉਹ ਹੱਥ ਧੋਨ ਹੋ ਗਏ, ਹੱਥ ਧੋਨ ਹੋ ਗਏ, ਪਤਾ ਨਾ ਇੱਟੇ ਨਾਲ ਚੱਕੇ ਮਾਰਦੀ ਹੋਵੇ। ਨਿਸ਼ਾਨਾ ਤਾਂ ਬਹੁਤ ਵਧੀਆ ਲੱਗਦਾ। ਸੋ ਥੋੜ੍ਹੀ ਜਿਹੀ ਖੇਡਾਂ ਖੁੱਡਾਂ ਕਰਕੇ ਅਸੀਂ ਹੋਰ ਅੱਗੇ ਥੋੜ੍ਹਾ ਚੱਲੇ ਹਾਂ, ਦੇਖਦੇ ਅੱਗੇ ਤਾਂ ਕੀ ਮਾਹੌਲ ਆ, ਅੱਗੇ ਜ਼ਿਆਦਾ ਕਿ ਕਿੰਨੀ। ਵੈਸੇ ਤਾਂ ਜ਼ਿਆਦਾ ਹੀ ਹੋਣੀ ਹੈ ਨਾ। ਡਾਕਟਰ ਸਾਹਿਬ ਰੋੜਾ ਕਿੱਦਾਂ ਦਾ ਪਿਆ ਸੀਗਾ? ਕਿੱਦਾਂ ਕਿੱਦਾਂ ਭਾਅ ਜੀ, ਦੁਬਾਰੇ ਕਰਿਓ, ਮਜ਼ੇ ਆ ਗਏ ਮਜ਼ੇ? ਤੁਸੀਂ ਵੀ ਬੋਲੋ ਜਨਾਬ, ਤੁਸੀਂ ਨੱਕ ਪੂੰਜੀ ਜਾਂਦੇ ਹੋ ਬਸ। ਮੈਂ ਸਮਾਨ ਕਰ ਲਓ ਅਗਲਾ। ਇਹ ਬਰਫ਼ ਦੀਆਂ ਨਿਸ਼ਾਨੀਆਂ ਹੈ, ਕਿਤੇ ਬਰਫ਼ 'ਚ ਨੱਕ ਚੋਣ ਲੱਗ ਪਏ। ਕਿਉਂ ਬਈ, ਠੀਕ ਜਾਂ ਗੱਲ ਨਹੀਂ ਠੀਕ? ਓਏ ਨਹੀਂ ਨਹੀਂ, ਆ ਭਾਈ ਨੋ ਭਾਈ, ਮੇਰੀ ਐਨਕ ਦੇਖ ਆ ਕੇ ਇੱਧਰ ਆਈ, ਇੱਧਰ ਆਈ ਪਹਿਲਾਂ ਆ ਜਾ, ਕੋਲ ਨੂੰ ਆ ਜਾ। ਹਾਲ ਕੀਤਾ ਖਰਾਬ ਜਿੱਦ ਨੇ ਮੇਰਾ। ਉਹ ਆ ਆ ਬੰਦ ਕਰਨੀ ਭੁੱਲ ਗਿਆ ਸੀ ਮੈਂ। ਓਹ ਬਰਫ਼ ਪੈ ਗਈ ਓਏ, ਵਧੀਆ। ਤੈਨੂੰ ਪਤਾ ਤੂੰ ਕਿੱਥੇ ਆ ਲਿਆ, ਬਰਫ਼ ਪੈਂਦੀ ਕਿੱਦਾਂ ਪਤਾ ਲੱਗੀ। ਸਾਡਾ ਬੰਦਾ ਦਸ ਰਾਈਡਰ, ਇਹਨੂੰ ਬਰਫ਼ ਨਾਲ ਬਹੁਤ ਪਿਆਰ ਆ। ਪਿੰਡ ਕੋਈ ਸਾਲਾ ਰੁਪਈਏ ਦੀ ਬਰਫ਼ ਨੀ ਦੇ ਕੇ ਰਾਜੀ ਸੀ, ਇੱਥੇ ਸਾਲੀ ਮੁੱਕਦੀ ਨੀ ਮੁੱਕਦੀ ਨੀ। ਮੈਂ ਤਾੜੀ ਮਾਰੀ ਸੀ ਭਰਾ, ਇਹ ਤਾਂ ਪਤਾ ਨੀ ਕੀ ਹੋ ਗਏ ਸੀ, ਕੀ ਨਹੀਂ ਹੋ ਗਏ ਸੀ। ਤਾੜੀ ਮਾਰੀ
गया मेरा। अरे तेरे कान में भी गया। ओह भाई इधर हुण मेरी बर्फ सिर्फ गिम्बल दे थल्ले रह गई। अग दा नजारा नाल चाह नाल मैगी। क्यों डॉक्टर साहब? अग दा नजारा चाह नाल मैगी। बोली नाल तारा। तारा दा नहीं बोली पांदा, तू ही पा रहे है नाल। आओ फिर नजारा जरा टब्बर नचू सारा। इन्हां दा ना डीजे दा काम है, ये अपना काम री प्रमोशन कर रहे है। ते नाल नाल बोली बोलियां भी पा लैने आपां नाल नाल। है ना बॉर्डर ਕੱਲੇ ਦਾ ਯੋਂਗਾ ਗਿਆ ਉਹਦੇ ਤੱਕ ਸ਼ੂਗ ਦਾ ਡਿੱਕਿਆ ਇਨਸਾਨ ਇਹ ਝੂਠ ਮਾਰ ਰਿਹਾ। ਲੋ ਕੱਪੜੇ ਚੈੱਕ ਕਰੋ ਕਿਤੇ ਸਾਡੇ ਨਹੀਂ, ਉੱਥੇ ਚੜਵਾ ਕੇ ਆਇਆ ਕੱਪੜੇ ਚੜਵਾ ਕੇ ਆਇਆ। डॉक्टर साहब चक्कर की है, भंगड़ा ही बहुत पा रहे। नहीं हां जी जसूर की कहना चाहोगे? जसूर नहीं आए पिज़्ज़ा खाधा जी असीं सारिआं ने हले तक, ते रोटी ऑर्डर कीती होई है। व्लॉग इत्थे एंड नहीं करांगे, कल सवेरे जलंधर जारी ठाल लिया भरावा। इत्थे तां खाल्टी सुट्टी दा चक्का ते आ देख लो कल्ली टी-शर्ट तुरिया फिरदा। ठंडी लून लून ਹੁਣ ਇੱਦਾਂ ਆ ਕਿ ਆਪਾਂ ਹੁਣ ਮਿਲਾਂਗੇ ਕੱਲ ਸਵੇਰੇ, ਠੀਕ ਹੈ? ਕੱਲ ਮਿਲਦੇ ਸਵੇਰੇ। ਆ ਬੰਦਾ ਵੀ ਬੈਠਾ ਹੈ, ਅੰਕੁਰ ਦਾ ਰਾਈਟਰ। ਅੰਕੁਰ ਦਾ ਰਾਈਟਰ ਹੈਲੋ ਡੀਅਰ ਫਰੈਂਡਸ, ਕੀ ਹਾਲ ਹੈ? ਨਹੀਂ ਬੋਲੋ ਰਹੇ ਯਾਰ, ਮਜ਼ਾ ਕਰੀਓ। ਹੈਲੋ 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 ਤੇ ਆ ਕੇ ਭਾਈ ਗਾਰੀ ਅੜ ਜਾਂਦੀ। ਚਲੋ ਲਾਸਟ ਟਰਾਈ। ਹੈਲੋ ਡੀਅਰ ਫਰੈਂਡਸ, ਕਿਆ ਹਾਲ ਹੈ ਆਪ ਸਭ ਦਾ? ਮੈਂ ਅੰਕੁਰ ਦੀ ਰਾਈਡਰ ਔਰ ਆਪਣੇ ਇਸ ਵਲੋਗ ਮੈਂ ਆਪ ਸਭ ਦਾ ਬਹੁਤ ਬਹੁਤ ਸਵਾਗਤ ਕਰਤਾ ਹੂੰ ਦੋਸਤੋ। ਹਮ ਹੈ ਡਲੋਜ਼ੀ, ਲੈ ਲਓ ਬੰਨ ਲਓ ਡਲੋਜ਼ੀ। ਹਾਂਜੀ ਤੇ ਬਾਹਰ ਦਾ ਤੁਹਾਨੂੰ ਦਿਖਾਉਂਦਾ ਕੁਛ ਨਜ਼ਾਰੇ। ਸੋ ਇਹ ਹੈਗਾ ਦਿਨ ਦਾ ਨਜ਼ਾਰਾ ਕੁਛ। ਉਹ ਸਾਹਮਣੇ ਕਿੰਨਾ ਸੋਹਣਾ ਲੱਗ ਰਿਹਾ ਦੇਖਣ ਨੂੰ, ਹੈ ਨਾ? ਠੰਡ ਇਸ ਵੇਲੇ ਵੀ ਬਹੁਤ ਆ, ਧੁੱਪ ਬੇਸ਼ੱਕ ਨਿਕਲੀ ਹੋਈ ਹੈ ਬਾਹਰ, ਜਿੱਥੇ ਪਰ ਅਸੀਂ ਹੈਗੇ ਇੱਥੇ ਧੁੱਪ ਨਹੀਂ ਨਿਕਲ ਰਹੀ। ਬਾਕੀ ਆ ਜਾਓ ਦੇਖਦੇ ਅੰਦਰ। ਵਾਹ ਵਾਹ, ਗੁੱਡ ਮਾਰਨਿੰਗ। ਨਾ ਤੋਈ ਹੋ ਗਈ ਪੂਰੀ ਪੂਰੀ ਨਾਲੇ? ਆਏ ਅੰਕੁਰ ਮਹਿਤਾ ਸਾਹਿਬ, ਡਾਕਟਰ ਸਾਹਿਬ ਨੇ ਨਹਾਉਣਾ ਹਲੇ। ਇਹਨਾਂ ਨੇ ਮੈਨੂੰ ਫੋਨ ਕਰਕੇ ਜਗਾਇਆ, ਕਹਿੰਦਾ ਕਿ ਗਰਮ ਪਾਣੀ ਆ ਰਿਹਾ, ਮੈਂ ਜਾ ਕੇ ਭੁਲੇਖੇ ਨਾਲ ਹੱਥ ਪਾ ਠੰਡੇ ਪਾਣੀ। ਨਿਰੀ ਮੌਤ। ਚਲੋ ਜੀ ਹੁਣ ਚੱਲਦੇ ਹਾਂ ਦੂਜਿਆਂ ਕੋਲ, ਉਹਨਾਂ ਨੂੰ ਵੀ ਦੇਖਦੇ ਹਾਂ ਕੀ ਕਰ ਰਹੇ ਆ, ਉੱਠੇ ਕਿ ਨਹੀਂ ਉੱਠੇ ਇਹ। ਲਾਈਟ ਵੀ ਨਹੀਂ ਆਨ ਕੀਤੀ ਯਾਰ, ਠੰਡ ਲੱਗਦੀ ਆ ਰਹੀ ਯਾਰ। ਓ ਹੀਟਰ ਅੰਦਰ ਪੂਰੇ ਜਗਾ ਲੱਗੇ ਆ, ਲੈਟਾਂ ਦਾ ਜਗਾ ਲਓ, ਰਜਾਈਆਂ ਤੋਂ ਹੀ ਥੱਲੇ ਸੁੱਟੀਆਂ। ਰਜਾਈ ਦਾ ਨਹੀਂ ਪਤਾ, ਇੱਧਰ ਖਾ ਪੀ ਕੇ ਦੇਖੋ ਰਾਤ ਨੂੰ। ਛੜੇ ਮੈਂ ਵੀ ਕਹਾਂ ਪੈਰਾਂ ਨਾਲ ਠੰਡ ਕਿੱਦ ਲੱਗਦੀ ਪਈ ਰਜਾਈ ਆ ਥੱਲੇ ਸੁੱਟੀ ਹੋਈ ਹੈ ਤੇ ਆਪ ਪਸਤੇ।
लेट लती फौजी वाली टोपी चक्की फिरदा जैन साहब। सो मिलते हैं फिर तुहानू अगले वीडियो दे विच। मैं रोड क्रॉस करके इस साइड आ गया सीगा रोंग साइड दे साइड, क्योंकि आ देखो तुहाडे सामने जाम किन्ना लग्या होया है। सो उम्मीद करदा वीडियो तुहानू अच्छी लगी होगी, जे अच्छी लगी तां चैनल नू लाइक शेयर एंड सबसक्राइब कर दिओ अगर तुसीं नवे हो चैनल ते तां वी। एंड मिलते हैं तुहानू हुण अगली वीडियोज़ दे विच।